और रब नाल जुड़े होने करके संगीत जिहड़ा ना उना दी बंदगी उना दी भाषा उना दे शब्द अज दा इंसान जिहड़ा ना वो जिन्हों कह लो कि डरिया महसूस करदा तो वो जदों जितदा तो जितन दे उत्ते वो कहंदे ना सुख मिल सुखी ना दुख में दुखी तो पालना कराउंदा विष्णु तो कहंदा मतलब ये है कि इंसान सुख दे विच सत करदा के दुनिया दे विच इंसान इंसान नू प्यार करदा है गुलशन फरिश्तियां दा पर उदे च धोखा मिल जांदा कई बारी उद्गम शिव दी गंगा दा इथे उद्गम हाँ मैं खास बंदा रब दा लगदा है कोई इस तरह ए तप भूमि वरदानी है मेरे उत्ते कोई वखरी वड्डी कृपा है ओ किड़ी हस्ती है ओ परम हस्ती है रब दी रिश्तियां दा ए संसार है की हस्ती है परमात्मा दी हस्ती जिन्नू शिव बाबा कहा जांदा जदों ईश्वर गल करदा मनुख नाल ते भाषा केड़ी हुंदी संगीत दी सुरां दी शब्दां दी ते नाले शब्द ओ हुंदे जिहड़े रागां वाले हुंदे लेकिन डिपेंड करता कि तुसी व्यक्ति दूजे व्यक्ति नाल या असी व्यक्ति तुहाडे नाल किद्दां गल करदे पर थोड़ा जिहा इत्थे मैं तुहाडा स्वागत करना भुल गई तुहाडा स्वागत है साडे इस दिलचस्प प्रोग्राम च सुर संध्या दे कार्यक्रम च हुण गल करदे हां साडे जिहड़े मेहमान इस कार्यक्रम च आए है सुर संध्या दे इस कार्यक्रम च ओह किहड़े गीत लै के आए क्या संगीत लै के आए जिहड़े सारे दिल नूं पा जाए आइए स्वागत करते हैं साडे इस कार्यक्रम सुसंध्या च ओम प्रकाश भाई जी का सुसंध्या के इस कार्यक्रम से तुहाडा बहुत बहुत स्वागत है भाई जी नमस्कार सत श्री अकाल ओम शांति मैं थोड़ी देर पहले एक लाइन बोली थी कि जो ईश्वर गल करता तो उसके शब्द कुछ होर होंगे मतलब संगीत होंदा राग होंदा या फिर सुर होंगे तुहानू कुछ इस च सुन के कुछ लगे कि हाँ भी गल ठीक बोली भैन जी इस तरह है कि सब तो पहला तो मैं पीस म्यूजिक के दर्शकों का बहुत खैर मकदम करदा शुक्रिया करदा और पीस म्यूजिक के जिहड़े करता धरता ने उन्हों का भी बहुत ही ऋणी हाँ बहुत धन्यवाद करदा कि मैनू एक बार उन्होंने फिर अपने प्रोग्राम च आउण का मौका दिता है रही गल संगीत की संगीत रब नाल जुड़िया है जी और रब नाल जुड़े होने करके संगीत जिहड़ा ना वो रब दी ही भाषा बन जांदा है अच्छा क्योंकि साडे ऋषियां मुनियां ने सूफियां ने इस तरह के गीत गाए है कि जदों गीत गाउंदियां गाउंदियां वो परमात्मा दे विच लीन हो गए कह लो जां परमात्मा दी भगती दे विच लीन हो गए सो इस करके संगीत नूं परमात्मा दी भाषा भी कहा जांदा है हाँ यानी कि मैं अपने शब्द ठीक बोलिया तुसी बिल्कुल ठीक बयान कीता है कि संगीत है ही परमात्मा दी भाषा है इंसान और रब नू खुश करन वास्ते संगीत दे शब्द संगीत नाल भिजे हुए शब्द लैके फिर रब नाल गल करदा ओनू गीत कहा जांदा है ओनू भजन कहा जांदा है ताही लोकी देखे जाए भजन गांदे तो ओनू परमात्मा दे याद कर करके भी उदा खो जांदे और इन्ने लीन हो जांदे और इन्ने ज्यादा खो जांदे ने कि रोन लग पेंदे ने अथरू आ जांदे ने जी जी छम छम अखां च अथरू आंदे ने जी जी ते ओ इसे कारण आंदे ने कि ओ जिहड़ा संगीत है ओ उहनां दी बंदगी उहनां दी भाषा उहनां दे शब्द जां ओ जां उहनां दी दिल दी जिहड़ी भावना है ओ रब नाल संगीत कहण वास्ते ओ मदद करदा क्या गल है बहुत अच्छा बहुत सोहना तो तुसी अज साडे इस कार्यक्रम च किहड़े सोहणे सोहणे मिठे मिठे गीत लै के आए असीं इस बार दर्शकां दे वास्ते बहुत ही वधिया एक फुल्लां दा गुलदस्ता सजाया होया गीतां दा जी ओह लै के आए हां तो सब तो पहला असीं कुछ पंजाबी गीतां दी गल करांगे जी जी सो सब तो पहला गीत जिहड़ा है ओह इह है कि इंसान दे नाल अज दे इस अनिश्चित काल दे विच जी जी अज दे बहुत ही जिन्हों भेद भरे वातावरण दे विच अज दा इंसान जिहड़ा ना वो जिन्हों कह लो कि डरिया महसूस करदा है
ਉਹ ਆਪਣੇ ਆਪ ਨੂੰ ਇੱਕ ਦੱਬਿਆ ਹੋਇਆ ਮਹਿਸੂਸ ਕਰਦਾ ਹੈ, ਉਹਦੇ ਨਾਲ ਕੋਈ ਘਟਨਾ ਕ੍ਰਮ ਵਾਪਰਦੀ ਹੈ ਤੇ ਇਨਸਾਨ ਕਹਿੰਦਾ ਵੀ ਹਾਂ ਇਹ ਮੇਰੇ ਨਾਲ ਕੀ ਹੋਇਆ ਕੀ ਹੋ ਗਿਆ। ਲੇਕਿਨ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਇਨਸਾਨ ਨਾਲ ਜੋ ਹੁੰਦਾ ਉਹ ਵਧੀਆ ਹੀ ਹੁੰਦਾ। ਗੀਤਾ ਦੇ ਵਿੱਚ ਵੀ ਰੱਬ ਨੇ ਹਾਂ ਉਹ ਚ ਵੀ ਇਦਾਂ ਹੀ ਲਿਖਿਆ, ਜੋ ਹੁੰਦਾ ਚੰਗਾ ਹੁੰਦਾ, ਜਿਹੜਾ ਹੁੰਦਾ ਚੰਗਾ ਕੁਛ ਉਹਦੇ ਚ ਭਲਾ, ਜਿਹੜਾ ਹੁੰਦਾ ਸਾਡੇ ਨਾਲ ਉਹਦੇ ਚ ਭਲਾ ਹੈ। ਤੇ ਚਲੋ ਇਸ ਗੱਲ ਨੂੰ ਆਪਾਂ ਗੀਤ ਦੇ ਰਾਹੀਂ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ। ਔਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਗੀਤ ਬਹੁਤ ਹੀ ਚੰਗੇ ਲੱਗੂਗੇ। ਚੱਲਦੇ ਹਾਂ ਇਸ ਗੀਤ ਨਾਲ ਅੱਗੇ ਵਧਦੇ ਹਾਂ। ਤਾਂ ਇਹ ਕਿਹੜਾ ਜਿਹਾ ਗੀਤ ਹੈ? ਇਹ ਗਾਣਾ ਜਿਹੜਾ ਹੈ ਜੀ, ਜੋ ਹੁੰਦਾ ਚੰਗਾ ਹੁੰਦਾ ਹੈ, ਇਹ ਗਾਣਾ ਅਸੀਂ ਜਿਹੜਾ ਇਹ ਸੁਰਬੱਧ ਕੀਤਾ ਔਰ ਲੈਬੱਧ ਕੀਤਾ ਹੈ ਜਾਂ ਲਿਖਿਆ ਹੈ, ਇਹ ਬਹੁਤ ਦੇਰ ਪਹਿਲਾਂ ਗਾਣਾ ਲਿਖਿਆ ਸੀ। ਅੱਛਾ। ਲੇਕਿਨ ਪੀਸ ਮਿਊਜ਼ਿਕ ਵਾਲਿਆਂ ਦੇ ਵਾਸਤੇ ਹੀ ਇਹ ਗਾਣਾ ਜਿਹੜਾ ਇਹ ਅਸੀਂ ਕੰਪੋਜ਼ ਕੀਤਾ ਜੀ, ਔਰ ਇਹਦੀ ਜਿਹੜੀ ਧੁਨ ਹੈ ਉਹ ਵੀ ਅਸੀਂ ਵਿਸ਼ੇਸ਼ ਕਰਕੇ ਬਣਾਈ ਹੈ। ਔਰ ਮੈਨੂੰ ਲੱਗਦਾ ਕਿ ਜਦੋਂ ਆਪਾਂ ਇਹ ਗੀਤ ਸੁਣਾਵਾਂਗੇ ਦਰਸ਼ਕਾਂ ਨੂੰ ਤੇ ਦਰਸ਼ਕ ਜਿਹੜੇ ਨੇ ਉਹਨਾਂ ਦਾ ਦਿਲ ਠੰਡਾ ਹੋ ਜਾਏਗਾ, ਠਾਰ ਪੈ ਜਾਏਗੀ। ਤੁਸੀਂ ਮੈਨੂੰ ਥੋੜ੍ਹਾ ਜਿਹਾ ਇਸ ਗੀਤ ਦੇ ਮਤਲਬ ਕਿੰਨੇ ਲਿਖਿਆ, ਕਿੰਨੇ ਮਿਊਜ਼ਿਕ ਦਿੱਤਾ ਤੇ ਕਿੰਨੇ ਗਾਇਆ ਤਾਂ ਮੈਨੂੰ ਪਤਾ ਹੀ ਹੈ ਕਿ ਤੁਸੀਂ, ਪਰ ਮਿਊਜ਼ਿਕ ਜਾਂ ਸ਼ਬਦ ਕਿਹਦੇ ਹੈ? ਦੇਖੋ ਜੀ, ਗੀਤ ਤਾਂ ਮੈਂ ਹੀ ਲਿਖਿਆ ਜੀ ਜੀ, ਔਰ ਜਿਹੜਾ ਸੰਗੀਤ ਹੈ ਇਹ ਸੰਗੀਤ ਜਿਹੜਾ ਹੈ ਉਹ ਵੀ ਸਮਝੋ ਕਿ ਅਸੀਂ ਹੀ ਕੰਪੋਜ਼ ਕੀਤਾ ਜੀ, ਔਰ ਸੰਗੀਤ ਵੀ ਅਸੀਂ ਦਿੱਤਾ ਹੈ। ਮੇਰੇ ਨਾਲ ਮੇਰੀ ਟੀਮ ਹੈ ਪਠਾਨਕੋਟ ਦੇ ਵਿੱਚ ਜੀ, ਜਿਹੜੀ ਸੰਗੀਤ ਨੂੰ ਤਿਆਰ ਕਰਦੀ ਹੈ, ਬੁੱਲੇ ਸ਼ਾਹ ਵਿਸ਼ਾਲ ਪਾਲ ਜੀ ਨੇ, ਤੇ ਉਹਨਾਂ ਦੇ ਰਾਹੀਂ ਅਸੀਂ ਸਾਰੇ ਗੀਤ ਤਿਆਰ ਕਰਕੇ ਤੇ ਦਰਸ਼ਕਾਂ ਦੇ ਰੂਬਰੂ ਹੁੰਦੇ ਹਾਂ, ਪੇਸ਼ ਕਰਦੇ ਹਾਂ। ਬਿਲਕੁਲ। ਔਰ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ ਕਿ ਇਹਨਾਂ ਨੂੰ ਪਸੰਦ ਆਉਂਦੇ ਹੈ, ਔਰ ਅਸੀਂ ਵਾਰ ਵਾਰ ਜਿਹੜਾ ਨਾ ਪੀਸ ਮਿਊਜ਼ਿਕ ਦੇ ਇਸ ਬਹੁਤ ਵੱਡੇ ਸਟੂਡੀਓ ਦੇ ਵਿੱਚ ਅਸੀਂ ਆ ਕੇ ਵਿਰਾਜਮਾਨ। ਜ਼ਰੂਰ ਜ਼ਰੂਰ। ਤਾਂ ਚਲੀਏ, ਤੁਸੀਂ ਤਿਆਰ ਹਾਂ, ਮੈਂ ਤਾਂ ਤਿਆਰ ਹਾਂ, ਆਈਏ ਅੱਗੇ ਵੜਦੇ ਹਾਂ ਤੇ ਨਾਲੇ ਇਹ ਗੀਤ ਸੁਣਦੇ ਹਾਂ। ਟਰੈਕ ਪਲੀਜ਼। ਜੋ ਹੁੰਦਾ
जिंदड़ी एक खेल हुंदी, कदे हार कदे जीत, कदे हार कदे जीत। फुल मिलन जा कंडे, गाउंदे रहो खुशी दे गीत, गाउंदे रहो खुशी दे गीत। सबल सहारा प्रभु साथी है भगवान। मतलब अगर देखा जाए कि जो हुंदा चंगा हुंदा, एक गल बिल्कुल सच है मित्रों, कि अगर असी थोड़ी गल च अपने मन दुखा लईए या दुखी हो जाइए या सोचिए मेरे नाल किद्दां हो गया, क्यों हो गया, एक क्या क्यों दे लफड़े च दूर जाके ये सोचिए कि जो हुंदा चंगा हुंदा। मैनू तो बड़ा सोहना लगे, तुहानू किद्दां लगे ये तुसी जानो, मैं तो बड़ा मज़ा लिया। भाजी इस गाने च तुसी अंत जो कुछ एक मतलब हार ए जीत ए शब्द आया, इस च अगर थोड़ी भी गल हो जाती उपर नीचे तो व्यक्ति नू सच भी होंदा कि हार मन लैनी चाहिए या नहीं? मतलब ये इंसानी फितरत है जी कि इंसान जदों जितदा तो वह फुल के कुप्पा हो जाता है जी, भर जाता है, गुब्बारे वांगू फुल जाता तो जिस वेलो कदी ना कदी किसी कारण जिंदगी दे विच, क्योंकि जिंदगी एक मैच है है ना, जिदा एक मैच दे विच खिलाड़ी खेलता वधिया ढंग नाल खेलता पूरा जोर ला देंदा पर रिजल्ट जिहड़ा ना कदी वह जितदा तो कदी कदी हार भी जांदा। तो वह जदों जितदा तो जितण दे उत्ते वह कहिंदे ना सुख में सुखी ना दुख में दुखी, कहिंदा मतलब यह है कि इंसान सुख दे विच इन्ना ज़्यादा ना कमला हो जाए, इन्ना ज़्यादा ना फुल जाए कि वह भकानियां कोई पट जाए, और दुख दे विच ऐसा ना होवे कि वह पागल हो जाए। सो परमात्मा ने जिहड़ी एक गल कही है, एक दसी है कि जो हुंदा वधिया हुंदा, इंसान नाल वधिया हुंदा है कदी भी, कई बार इहदे असर जिहड़े ने दूरगामी असर हुंदे ने, बाद च पता लगदा, पर्दे दे पिछे दा सच जिहड़ा ना वह पर्दा हटन तो पता लगदा, इदां नहीं पता लगदा। बहुत अच्छी गल, पर्दे पिछे की है चीज, कोई रखी है पर्दे पिछे ते हर वेले बंदा क्यूरियस रहिंदा है, क्यूरियोसिटी बनी रहिंदी है, चक के देखो पर्दा है कि थले। सो यह है कि वह जिहड़ा इंसान दे धीरज दा पर्दा रब ने उहनूं दित्ता, तेरी तेरे कल्याण की भलाई की चीज है ये, तेरे धीरज के पर्दे के पिछे रखी है रब ने, तो इस करके इंसान नू ओदी रजा च राजी रहना चाहिए। बहुत सोहनी गल बोली, मैनू लगता कि तुहानू ये जीवन च अमल करनी पैनी। तो भाजी अगला गीत केड़ा है फिर? अगला गीत जिहड़ा है वो रब दे प्यार की गल असी करनी है गीत दे रहे। अच्छा, तो के दुनिया दे विच इंसान इंसान नू प्यार करदा पर उहदे च धोखा मिल जांदा कई बार। तुसी के साडे दर्शकां नू गीत दे थोड़ा शब्द दस सकदे, हैडिंग दस सकदे? हाँ, वह जिहड़ा गीत है उहदे गीत दे लफ्ज़ ने कि कर लै शिव बाबा नाल प्यार। शिव बाबा आपां परमात्मा नू कहिंदे। अच्छा, लोकी कोई शिव जी कहिंदा है, कोई भोलानाथ कहिंदा है, वख वख नावां नाल याद करदे ने, पर असीं कहिंदे आ कि उहदा सब तों प्यारा नाम जिहड़ा है उह बाबा है, शिव बाबा है। कर लै शिव बाबा नाल प्यार, प्यार जिस दी महिमा अपरंपार। कि जिदा बोले कि कर लै शिव बाबा नाल प्यार, तुसी इस शब्द से ये अपने आप ही अगे जुड़ जांदी कि ओदी महिमा अपरंपार। ते ये गाना तो तुसी गाया, लेकिन ये लिखना शब्द किदे है, ते इहदा संगीत किने दिता फिर? शब्द दे जी मैं लिखे है जी जी,
ਮੈਨੂੰ ਲਿਖਣ ਦਾ ਮੌਕਾ ਪਰਮਾਤਮਾ ਨੇ ਦਿੱਤਾ ਹੈ। ਮਤਲਬ ਬਾਬਾ ਨੇ ਤੁਹਾਨੂੰ ਦੋ ਦੋ ਤਿੰਨ ਤਿੰਨ ਚਾਰ ਚਾਰ ਕਲਾਏ ਇਕੱਠੀ ਪਾ ਦਿੱਤੀ ਵੀ ਤੁਹਾਡੀ ਡਿੱਬੀ 'ਚ? ਹਾਂ, ਮੈਂ ਖਾਸ ਬੰਦਾ ਰੱਬ ਦਾ ਲੱਗਦਾ ਹੈ ਕੋਈ ਇਸ ਤਰ੍ਹਾਂ ਕਿ ਮੇਰੇ ਉੱਤੇ ਕੋਈ ਵੱਖਰੀ ਵੱਡੀ ਕਿਰਪਾ ਹੈ ਤੇ ਇਸੇ ਕਰਕੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ ਜੀ ਸੇਵਾ ਦਾ। ਤੇ ਇਹ ਗਾਣਾ ਜਿਹੜਾ ਹੈ ਇਹਦਾ ਸੰਗੀਤ ਜਿਹੜਾ ਹੈ ਉਹ ਬਿਲਕੁਲ ਸ਼ਰਮਾ ਦਿੱਲੀ ਤੋਂ ਹੈ ਮੁੰਡਾ, ਬਹੁਤ ਉਭਰਦਾ ਇੱਕ ਸੰਗੀਤਕਾਰ ਹੈ ਜੀ। ਉਹ ਉਹਨੇ ਇਹਦੀਆਂ ਮੇਰੇ ਜਿਹੜੇ ਸਵਰ ਨੇ ਉਹਨੂੰ ਸੰਗੀਤ ਦਿੱਤਾ ਜੀ, ਤੇ ਦਰਸ਼ਕ ਜਦੋਂ ਸੁਣਨਗੇ ਤੇ ਉਹਨਾਂ ਨੂੰ ਮਜ਼ਾ ਤੇ ਆਏ। ਬਿਲਕੁਲ, ਦੇਰੀ ਕਿਹੜੀ ਫਿਰ, ਚਲੋ ਫਿਰ ਚਲੋ ਆਓ ਗੀਤ ਚੱਲਦੇ ਹਾਂ, ਇਸ ਗੀਤ ਨਾਲ ਅੱਗੇ ਵੱਧਦੇ ਹਾਂ ਤੇ ਨਾਲੇ ਹੋਰ ਮਜ਼ਾ ਲੈਂਦੇ ਹਾਂ। ਟਰੈਕ ਪਲੀਜ਼। ਸ਼ਬਦ ਥੇ, ਮਤਲਬ ਤੁਸੀਂ ਸਾਰੀ ਗੀਤਾ ਚੱਕ ਕੇ ਆਪਣੇ ਇਸ ਗੀਤ 'ਚ ਪਾ ਤੇ, ਇੱਦਾਂ ਬੋਲੀਏ। ਇਸ ਗਾਣੇ ਦੀ ਸਭ ਤੋਂ ਵੱਡੀ ਜਿਹੜੀ ਖੂਬੀ ਹੈ ਉਹ ਇਹ ਹੈ ਕਿ ਅੱਜ ਦਾ ਇਨਸਾਨ ਜਿਹੜਾ ਹੈ ਉਹ ਭਗਤੀ ਭਾਵ ਜਦੋਂ ਕਰਦਾ ਤਾਂ ਉਹ ਦੇਵਤਿਆਂ ਤੱਕ ਹੀ ਅਟਕ ਜਾਂਦਾ। ਇਸ ਗਾਣੇ ਦੇ ਵਿੱਚ ਹੈ
ਕਿ ਬ੍ਰਹਮਾ ਤੋਂ ਸਥਾਪਨਾ ਕਰਾਉਂਦਾ, ਵਿਸ਼ਨੂੰ ਤੋਂ ਪਾਲਣਾ ਕਰਾਉਂਦਾ, ਕਰਾਉਂਦਾ ਸ਼ੰਕਰ ਤੋਂ ਸੰਹਾਰ। ਇਹਦਾ ਮਤਲਬ ਇਹਨਾਂ ਇਹਨਾਂ ਦੇ ਉੱਪਰ ਕੋਈ ਹਸਤੀ ਹੈ। ਉਹ ਕਿਹੜੀ ਹਸਤੀ ਹੈ? ਉਹ ਪਰਮ ਹਸਤੀ ਹੈ, ਰੱਬ ਦੀ ਹਸਤੀ ਹੈ, ਪਰਮਾਤਮਾ ਦੀ ਹਸਤੀ, ਜਿਹਨੂੰ ਸ਼ਿਵ ਬਾਬਾ ਕਿਹਾ ਜਾਂਦਾ। ਉਹਨਾਂ ਦੀ ਸਤੁਤੀ ਵਾਸਤੇ, ਉਹਨਾਂ ਦੀ ਮਹਿਮਾ ਦੇ ਵਿੱਚ ਇਹ ਗੀਤ ਜਿਹੜਾ ਨਾ ਗਾਇਆ ਗਿਆ ਹੈ। ਸੋ ਅਸੀਂ ਜਿਹੜਾ ਬਾਰ ਬਾਰ ਮੈਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦੇਣਾ ਚਾਹਾਂਗਾ ਕਿ ਅਸੀਂ ਜਦੋਂ ਸਤੁਤੀ ਕਰਦੇ ਹਾਂ ਗੁਰੂਰ ਬ੍ਰਹਮਾ, ਗੁਰੂਰ ਵਿਸ਼ਨੂੰ, ਗੁਰੂਰ ਦੇਵੋ ਮਹੇਸ਼ਵਰਾ, ਲੇਕਿਨ ਇਹਨਾਂ ਨੂੰ ਵੀ ਰਚਣ ਵਾਲਾ ਉੱਪਰ ਕੋਈ ਹੈ? ਹਾਂ ਜ਼ਰੂਰ, ਕਿਉਂਕਿ ਇਹ ਇਨਸਾਨੀ ਕਲੇਵਰ 'ਚ ਆਏ ਨੇ, ਇਹ ਇਨਸਾਨੀ ਚੋਲੇ 'ਚ ਆਏ ਨੇ। ਅਤੇ ਜਦੋਂ ਇਹ ਕੋਈ ਇਨਸਾਨੀ ਚੋਲੇ 'ਚ ਆਉਂਦਾ ਅਤੇ ਜਿਹੜਾ ਜਨਮ ਲੈਂਦਾ ਉਹਦਾ ਮਰਨ ਵੀ ਨਿਸ਼ਚਿਤ ਹੈ। ਪਰ ਪਰਮਾਤਮਾ ਜਿਹੜਾ ਜਿਹਦੇ ਇਹਦੇ 'ਚ ਕਿਹਾ ਹੈ ਬਈ ਕਰਤਾ ਪੁਰਖ ਹੈ, ਗੁਰਬਾਣੀ 'ਚ ਆਉਂਦਾ ਕਰਤਾ ਪੁਰਖ ਨਿਰਭਾਉ ਨਿਰਵੈਰ। ਸੋ ਕਰਤਾ ਪੁਰਖ ਪਰਮਾਤਮਾ ਜਿਹੜਾ ਹੈ ਉਹ ਸੱਚਾ ਉਹੀ ਸ਼ਿਵ ਬਾਬਾ ਹੈ ਜਿਹੜਾ ਕਿ ਨਿਰਾਕਾਰ ਹੈ, ਜੋਤੀ ਸਰੂਪ। ਬਹੁਤ ਸੋਹਣੀ ਗੱਲ, ਮਤਲਬ ਤੁਸੀਂ ਗੀਤ ਇਹ ਨੋਰਮਲ ਕੋਈ ਦੇਖਿਆ ਜਾਏ ਜਾਂ ਮਤਲਬ ਸੋਚਿਆ ਜਾਏ ਕੋਈ ਨੋਰਮਲ ਗੀਤ ਨਹੀਂ ਹੈ। ਮਤਲਬ ਸੁਣਨ ਦੇ ਬਾਅਦ ਪਤਾ ਲੱਗਦਾ ਕਿ ਹਾਂ ਇਸ ਗੀਤ 'ਚ ਮਤਲਬ ਕੀ ਸ਼ਬਦ ਪਾਏ, ਕਿਆ ਕਿਆ ਇਸ 'ਚ ਮਤਲਬ ਅਗਰ ਦੇਖਿਆ ਜਾਏ ਮਨੁੱਖ ਵਿਚਾਰ ਸਾਗਰ ਮੰਥਨ ਕਰੇ ਤਾਂ ਹਾਂ ਇਹ ਗੀਤ ਸੁਣਨ ਲਾਇਕ ਵੀ ਹੈ ਔਰ ਇਸ 'ਚ ਆਪਣੇ ਜੀਵਨ 'ਚ ਉਤਾਰਨਾ। ਹਾਂ, ਗਿਆਨ ਨਾਲ ਭਰਿਆ ਗੀਤ। ਇਹ ਗੀਤ ਜਿਹੜਾ ਹੈ ਇੱਕ ਆਮ ਗੀਤ ਹੁੰਦਾ, ਇੱਕ ਮਨੋਰੰਜਨ ਵਾਸਤੇ ਹੁੰਦਾ। ਹਾਂ, ਇੱਕ ਗੀਤ ਮਨੋਰੰਜਨ ਵਾਸਤੇ ਹੁੰਦਾ, ਇੱਕ ਗੀਤ ਹੁੰਦਾ ਵੀ ਬੰਦਾ ਸੈਡ ਸੌਂਗ ਸੁਣਦਾ ਵੀ ਅੱਜ ਦਿਲ ਉਦਾਸ ਹੈ, ਅੱਜ ਕੁਛ ਹੋਰ ਸੁਣ ਲਈਏ। ਉਹਦਾ ਕਿਸੇ ਨਾਲ ਬੋਲਣ ਨੂੰ ਦਿਲ ਨਹੀਂ ਕਰਦਾ, ਕੌਣ ਨੂੰ ਦਿਲ ਨਹੀਂ ਕਰਦਾ। ਲੇਕਿਨ ਇਹ ਜਿਹੜਾ ਗੀਤ ਹੈ, ਇਹ ਗੀਤ ਸੁਣਨ ਦੇ ਨਾਲ ਨਾਲ ਜੇਕਰ ਇਹਦੇ 'ਚ ਸੰਗੀਤ ਦੀ ਲੈਕਾਰੀ ਦੀ, ਜੇ ਇਹਦੇ 'ਚ ਸੰਗੀਤਕਾਰ ਨੇ ਜਿਸ ਤਰ੍ਹਾਂ ਸੰਗੀਤ ਦਿੱਤਾ, ਜੇ ਸੰਗੀਤ ਦੇ ਵਿੱਚ ਉਹਨੇ ਖੂਬਸੂਰਤੀ ਪਾਈ ਹੈ ਤੇ ਸ਼ਬਦ ਵੀ ਜਿਹੜੇ ਨੇ ਇਨਸਾਨ ਨੂੰ ਸੇਧ ਦੇਣ ਵਾਲੇ ਨੇ, ਰਾਹ ਦੱਸਣ ਵਾਲੇ ਨੇ। ਅਗਲਾ ਗੀਤ ਕਿਹੜਾ? ਅਗਲਾ ਗੀਤ ਤੁਸੀਂ ਪੁੱਛ ਹੀ ਲਿਆ। ਹੁਣ ਅਗਲਾ ਗੀਤ ਜਿਹੜਾ ਹੈ, ਅਸੀਂ ਅਗਲਾ ਗੀਤ ਜਿਹੜਾ ਕਿ ਸ਼ਿਵ ਬਾਬਾ ਦੀ ਅਵਤਾਰਨ ਭੂਮੀ ਨਾਲ ਸੰਬੰਧਿਤ ਗੀਤ ਹੈ ਕਿ ਜਿੱਥੇ ਉਹਨੇ ਲਿਖਿਆ ਕਿ ਲਿਆ ਬ੍ਰਹਮਾ ਤਨ ਆਧਾਰ, ਲਿਆ ਇਹ ਬ੍ਰਹਮਾ ਦਾ ਆਧਾਰ, ਤਨ ਦਾ ਆਧਾਰ ਲੈ ਕੇ ਉਹ ਸਾਰੀ ਸ੍ਰਿਸ਼ਟੀ ਦਾ ਉਧਾਰ ਕਰਦਾ। ਅੱਛਾ, ਸੋ ਉਹ ਜਗ੍ਹਾ ਦਾ ਨਾਂ ਹੈ, ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹਾਂਗਾ ਕਿ ਪਰਮਾਤਮਾ ਦੇ ਅਵਤਾਰਨ ਭੂਮੀ ਦਾ ਨਾਮ ਮਧੂਬਨ ਹੈ, ਮਾਊਂਟ ਆਬੂ ਦੇ ਵਿਖੇ ਸਥਿਤ ਹੈ। ਮਧੂਬਨ ਉਸਨੂੰ ਕਿਹਾ ਜਾਂਦਾ ਜਿੱਥੇ ਪਰਮਾਤਮਾ ਆ ਕੇ ਬ੍ਰਹਮਾ ਦੇ ਤਨ ਦਾ ਆਧਾਰ ਲੈ ਕੇ ਗਿਆਨ ਮੁਰਲੀ, ਗਿਆਨ ਵਰਸ਼ਾ ਕਰਦੇ ਨੇ। ਔਰ ਜਿਸ ਤਰ੍ਹਾਂ ਕਹਿੰਦੇ ਆ ਕਿ ਉਹ ਮੁਰਲੀ ਐਸੀ ਹੈ ਜਿਹਦੇ ਨਾਲ ਗੋਪ ਗੋਪੀਆਂ ਨੱਚਦੇ ਸੀ, ਗੋਪ ਗੋਪੀਆਂ ਮਸਤ ਹੋ ਜਾਂਦੇ ਸੀ ਉਹ ਸੁਣ ਕੇ। ਸੋ ਉਹ ਆਪਣਾ ਉਹ ਪਿਆਰਾ ਮਧੂਬਨ ਹੈ, ਰੂਹਾਨੀ ਗੁੱਲਾਂ ਦਾ ਗੁਲਸ਼ਨ ਹੈ, ਰੂਹਾਨੀ ਫੁੱਲਾਂ ਦਾ ਗੁਲਸ਼ਨ ਹੈ, ਇਹ ਗਾਣੇ ਦੇ ਸ਼ਬਦ ਨੇ ਜੀ। ਬਹੁਤ ਮੈਨੂੰ ਤਾਂ ਦੋ ਗਾਣੇ ਤਾਂ ਬਹੁਤ ਚੰਗੇ ਲੱਗੇ ਅਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੇ ਦਰਸ਼ਕਾਂ ਨੂੰ ਵੀ ਬਹੁਤ ਚੰਗੇ ਲੱਗੇ। ਪਰ ਚੱਲਦੇ ਅਗਲੇ ਗੱਲ ਜਿਹੜਾ ਹੈ, ਅਗਲਾ ਗੀਤ ਹੈ ਉਸਦੀ ਔਰ ਸੁਣਦੇ ਆਪਣੇ ਜੀਵਨ ਨੂੰ ਕੁਛ ਹੋਰ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ। ਟਰੈਕ ਪਲੀਜ਼। ਫੁੱਲਾਂ ਦਾ ਹੈ ਗੁਲਸ਼ਨ, ਓ ਆਪਣਾ ਓ ਪਿਆਰਾ ਹੈ ਮਧੂਬਨ, ਰੂਹਾਨੀ ਫੁੱਲਾਂ ਦਾ ਹੈ ਗੁਲਸ਼ਨ। ਫਰਿਸ਼ਤਿਆਂ ਦਾ ਇਹ ਸੰਸਾਰ ਹੈ, ਇੱਥੇ ਹੁੰਦਾ ਸਤਿਗੁਰੂ ਦਾ ਆਗਮਨ। ਓ ਆਪਣਾ ਓ ਪਿਆਰਾ ਹੈ ਮਧੂਬਨ, ਰੂਹਾਨੀ ਫੁੱਲਾਂ ਦਾ ਹੈ ਗੁਲਸ਼ਨ। ਇੱਥੇ ਮੁਰਲੀ ਧਰ ਮੁਰਲੀ ਸੁਣਾਉਂਦੇ, ਕੰਨਿਆਵਾਂ ਦੇ ਕਨਈਆ ਆਉਂਦੇ। ਇੱਥੇ ਮੁਰਲੀ ਧਰ ਮੁਰਲੀ ਸੁਣਾਉਂਦੇ, ਕੰਨਿਆਵਾਂ ਦੇ ਕਨਈਆ ਪਾਰਸ ਹਨ ਬਣ ਜਾਂਦੇ। ਸ਼ਿਵ ਦੀ ਗੰਗਾ ਦਾ ਇੱਥੇ ਉਦਗਮ, ਸ਼ਿਵ ਦੀ ਗੰਗਾ ਦਾ ਇੱਥੇ ਉਦਗਮ, ਰੂਹਾਨੀ ਫੁੱਲਾਂ ਦਾ ਹੈ ਗੁਲਸ਼ਨ। ਓ ਆਪਣਾ ਓ ਪਿਆਰਾ ਹੈ ਮਧੂਬਨ,
ਸ਼ਕਤੀਆਂ ਦਾ ਹੁੰਦਾ ਮਿਲਨ ਰੂਹਾਨੀ ਫੁੱਲਾਂ ਦਾ ਹੈ ਗੁਲਸ਼ਨ ਹੋ ਆਪਣਾ ਹੋ ਪਿਆਰਾ ਹੈ ਮਧੂਬਨ ਰੂਹਾਨੀ ਫੁੱਲਾਂ ਦਾ ਹੈ ਗੁਲਸ਼ਨ ਫੁੱਲਾਂ ਦਾ ਹੈ ਗੁਲਸ਼ਨ। ਇਹ ਰੂਹਾਨੀ ਇੱਕ ਸ਼ਬਦ ਜੇ ਆਇਆ, ਰੂਹਾਨੀ ਫੁੱਲਾਂ ਦਾ ਹੈ ਗੁਲਸ਼ਨ, ਤਾਂ ਰੂਹਾਨੀ ਕਿਹਦੇ ਵਾਸਤੇ? ਇਹ ਬਹੁਤ ਤੁਸੀਂ ਗਿਆਨ ਦੀ ਗਹਿਰਾਈ ਦੀ ਗੱਲ ਕੀਤੀ ਹੈ ਜੀ ਕਿ ਲੋਕਾਂ ਨੂੰ ਰੂਹਾਨੀ ਦਾ ਅਰਥ ਤਾਂ ਬਾਅਦ 'ਚ ਪਤਾ ਲੱਗੇਗਾ, ਲੋਕੀ ਰੂਹ ਨੂੰ ਨਹੀਂ ਜਾਣਦੇ ਹਾਲੇ ਤੱਕ। ਅੱਛਾ, ਇੱਕ ਆਪਣੇ ਆਪ ਨੂੰ ਹੀ ਨਹੀਂ ਜਾਣਦੇ, ਕਹਿੰਦੇ ਖੁਦ ਕੋ ਭੁਲਾ ਖੁਦਾ ਕੋ ਭੁਲਾ। ਕਹਿਣ ਦਾ ਮਤਲਬ ਇਹ ਹੈ ਕਿ ਇਹ ਸਾਰੀ ਗੱਲ ਇਨਸਾਨ ਦੀ ਰੂਹ ਦੇ ਨਾਲ ਹੈ। ਰੂਹ ਦਾ ਮਤਲਬ ਹੈ, ਰੂਹਾਨੀ ਫੁੱਲਾਂ ਦਾ ਮਤਲਬ ਹੈ ਵੀ ਇੱਥੇ ਚੰਗੀਆਂ ਰੂਹਾਂ ਨਿਵਾਸ ਕਰਦੀਆਂ, ਚੰਗੀਆਂ ਰੂਹਾਂ ਜਿਨ੍ਹਾਂ ਦੇ ਵਿੱਚ ਗੁਣ ਭਰੇ ਨੇ, ਜਿਨ੍ਹਾਂ ਦੇ ਅੰਦਰ ਖੂਬੀਆਂ ਨੇ, ਜਿਨ੍ਹਾਂ ਦੇ ਅੰਦਰ ਸਿਫਤਾਂ ਨੇ, ਇਸ ਤਰ੍ਹਾਂ ਦੇ ਜਿਹੜੀਆਂ ਰੂਹਾਂ ਨੇ, ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਉਹ ਇੱਥੇ ਨਿਵਾਸ ਕਰਦੇ ਨੇ। ਠੀਕ ਹੈ, ਤੁਸੀਂ ਇਹ ਵੀ ਬੋਲਿਆ ਦੇਵੀ ਸ਼ਕਤੀਆਂ ਦਾ। ਹਾਂ, ਦੈਵੀ ਸ਼ਕਤੀਆਂ। ਦੈਵੀ ਸ਼ਕਤੀਆਂ ਦਾ ਮਤਲਬ ਇਹ ਹੁੰਦਾ ਉਹ ਸ਼ਕਤੀਆਂ ਜਿਹੜੀਆਂ ਕਿ ਇਸ ਸੰਸਾਰ ਨੂੰ ਟਿਕਾਉਂਦੀਆਂ ਨੇ, ਉਹ ਸ਼ਕਤੀਆਂ ਜਿਹੜੀਆਂ ਕਿ ਇਸ ਸੰਸਾਰ ਨੂੰ ਸੁੰਦਰ ਬਣਾਉਂਦੀਆਂ ਨੇ, ਸ਼ਿਵ ਸ਼ਕਤੀਆਂ ਉਹਨਾਂ ਨੂੰ ਕਿਹਾ ਜਾਂਦਾ ਕਿ ਸ਼ਿਵ ਸ਼ਕਤੀਆਂ, ਦੈਵੀ ਸ਼ਕਤੀਆਂ। ਕਿ ਸ਼ਿਵ ਸ਼ਕਤੀਆਂ ਦਾ ਮਤਲਬ ਇਹ ਹੈ ਪਰਮਾਤਮਾ ਤੋਂ ਸ਼ਕਤੀ ਲੈ ਕੇ ਆਪਣੇ ਅੰਦਰ ਭਰ ਕੇ ਲੋਕਾਂ ਨੂੰ ਸ਼ਕਤੀਸ਼ਾਲੀ ਬਣਾਉਣਾ, ਕਿਉਂਕਿ ਲੋਕਾਂ ਦੇ ਅੰਦਰ ਇਸਲੇ ਡਰ, ਭੈ, ਚਿੰਤਾ, ਫਿਕਰ ਬਹੁਤ ਇਸਲੇ ਵਿਆਪਕ ਹੈ। ਇਹ ਸਾਰੀਆਂ ਚੀਜ਼ਾਂ ਨੂੰ ਦੂਰ ਕਰਨ ਵਾਸਤੇ ਉਸ ਪਰਮਾਤਮਾ ਸ਼ਿਵ ਤੋਂ ਸ਼ਕਤੀ ਲੈ ਕੇ ਇਨਸਾਨ, ਇਸ ਨੂੰ ਕਹਿੰਦੇ ਆ ਰੂਹਾਨੀ ਪੜ੍ਹਾਈ, ਕਹਿੰਦੇ ਆ ਇਨਸਾਨ ਰੂਹਾਨੀ ਪੜ੍ਹਾਈ ਪੜ੍ਹ ਕੇ ਰੂਹਾਨੀ ਤਰੀਕੇ ਨਾਲ ਉਹਨੂੰ ਯਾਦ ਕਰਕੇ ਆਪਣੇ ਅੰਦਰ ਤਾਕਤ ਭਰ ਕੇ ਫਿਰ ਇਸ ਸੰਸਾਰ ਨੂੰ ਖੂਬਸੂਰਤ ਬਣਾ ਸਕਦਾ। ਬਹੁਤ ਹੀ ਸੁੰਦਰ, ਮਤਲਬ ਤੁਸੀਂ ਆਪਣੇ ਇਹਨਾਂ ਗੀਤਾਂ 'ਚ ਪੂਰਾ ਸਾਰ ਲੈ ਕੇ ਆਏ। ਇਹਨਾਂ ਦੇ ਵਿੱਚ ਇਹ ਬੜਾ ਇੱਕ ਮਾਣ ਮੈਨੂੰ ਰੱਬ ਨੇ ਬਖਸ਼ਿਆ ਕਿ ਇਹਨਾਂ ਗੀਤਾਂ ਦੇ ਰਾਹੀਂ ਜਿਹੜਾ ਹੈ ਉਹ ਲੋਕਾਂ ਨੂੰ ਗਿਆਨ ਦੀਆਂ ਗੱਲਾਂ ਸਮਝਾਉਣਾ ਆਸਾਨ ਹੋ ਜਾਂਦਾ। ਇਹਦਾ ਮਿਊਜ਼ਿਕ ਵੀ ਬਿਲਕੁਲ ਸ਼ਰਮਾ ਨੇ ਦਿੱਤਾ ਜੀ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਹੀ ਹਲੇ ਛੋਟੀ ਉਮਰ ਦਾ ਇੱਕ ਉਭਰਦਾ ਸਿਤਾਰਾ ਹੈ। ਪਰਮਾਤਮਾ ਕਰੇ ਕਿ ਉਹ ਬਹੁਤ ਵੱਡਾ ਸੰਗੀਤਕਾਰ ਬਣੇ, ਉਹ ਸਾਰੇ ਵਿਸ਼ਵ, ਸਾਰੇ ਮੁਲਕ, ਸਾਰੇ ਕਾਇਨਾਤ ਦੀ ਜਿਹੜੀ ਹੈ ਸੇਵਾ ਕਰੇ ਆਪਣੇ ਸੰਗੀਤ ਦੇ ਰਾਹੀਂ। ਔਰ ਇਸੇ ਤਰ੍ਹਾਂ ਦਰਸ਼ਕਾਂ ਦੇ ਰੂਬਰੂ ਜਿਹੜਾ ਨਾ ਇਹ ਸੰਗੀਤ ਮੈਂ ਇਸੇ ਕਰਕੇ ਕਰ ਰਿਹਾ ਕਿ ਬਹੁਤ ਇੱਕ ਸਾਡਾ ਨੌਨਿਹਾਲ ਨੌਜਵਾਨ ਇਹ ਸੰਗੀਤ ਲੈ ਕੇ ਆ ਰਿਹਾ, ਔਰ ਉਹ ਜਿਹੜਾ ਸੰਗੀਤ ਹੈ ਉਹਦੇ ਵਿੱਚ ਮੇਰੇ ਗੀਤ ਪਿਰੋ ਕੇ, ਮਾਲਾ ਦੇ ਵਿੱਚ ਮੋਤੀ ਪਿਰੋ ਕੇ, ਉਹ ਪਿਰੋ ਕੇ ਉਹਦੇ ਨਾਲ ਜਿਹੜਾ ਹੈ ਉਹ ਲੋਕਾਂ ਦੇ ਅੱਗੇ ਅਸੀਂ ਉਹ ਮਾਲਾ ਪੇਸ਼ ਕਰ ਰਹੇ ਹਾਂ, ਗੀਤਾਂ ਦੀ ਮਾਲਾ ਪੇਸ਼ ਕਰ ਰਹੇ ਹਾਂ। ਅਤੇ ਇਸ ਕਰਕੇ ਜਿਹੜਾ ਇਸ ਚੈਨਲ ਦੇ ਮਾਧਿਅਮ ਦੇ ਨਾਲ ਅਸੀਂ ਲੋਕਾਂ ਨੂੰ ਇਹ ਸਾਰੀ ਗੀਤਾਂ ਦੀ ਮਾਲਾ ਜਿਹੜੀ ਹੈ ਉਹ ਪੇਸ਼ ਕਰ ਰਹੇ ਹਾਂ ਉਹਨਾਂ ਦੇ ਸਾਹਮਣੇ। ਜੀ ਭਾਜੀ, ਤੁਹਾਡਾ ਇਹ ਗੀਤ ਲੈ ਕੇ ਜਿੱਦਾਂ ਤੁਸੀਂ ਬੋਲਿਆ ਕਿ ਇੱਕ ਮਾਲਾ ਦੇ ਧਾਗੇ 'ਚ ਇੱਕ ਮੋਤੀ ਪਿਰੋ ਕੇ ਤੁਸੀਂ ਪੇਸ਼ ਕੀਤਾ, ਤੁਹਾਡਾ
इस सुसंध्या दे कार्यक्रम च हमेशा वास्ते स्वागत है और हमेशा वास्ते स्वागत ही रहेगा। ते हुण अगली कड़ी च असी फिर मिलूंगे, तद तक लई तुहाडा बहुत बहुत धन्यवाद। बहुत धन्यवाद दर्शकों का, बहुत धन्यवाद पीस म्यूजिक स्टूडियो वाले का, बहुत धन्यवाद। संगीत जीवन दा अंश है, इदे बिना जीवन प्रश्न है, मतलब कुछ है साडे जीवन च खाली खाली अगर संगीत नहीं सुनिया, और वो भी वो संगीत जिहड़े असी भगवान नू याद करदे, भगवान नू याद करदे मलीन हो जांदे। होर दी बाहर दी दुनिया दे गीत सुन के तां ओ भाई जी ने तुहानू दस्सिया कि बहुत खोया वा और बहुत दुखी है, वो गीत नहीं, वो गीत सुनो जिहड़े सानू अपने जीवन च भगवान दी याद च मलीन कर देंदे। अगली कड़ी च फिर ते असी होर नए मेहमान नू लैके आंदे हां, तद तक लई नमस्कार, ओम शांति।